ਸਤਿ ਸ਼੍ਰੀ ਅਕਾਲ ਦੋਸਤੋ, ਡਾਕਟਰ ਸੁਖਤੇਜ ਕੰਸਲਟੈਂਟ ਸਾਈਕੈਟ੍ਰਿਸਟ ਚੀਮਾ ਮੈਡੀਕਲ ਕੰਪਲੈਕਸ। ਅੱਜ ਦੀ ਵੀਡੀਓ 'ਚ ਅਸੀਂ ਇਹ ਦੇਖਣਾ ਹੈ ਕਿ ਗਿਲਟ, ਦੇਖੋ ਉਹਨੂੰ ਹੋਰ ਸਮਝਣਾ ਹੈ ਕਿ ਗਿਲਟ ਜ਼ਬਰਦਸਤੀ ਨਹੀਂ ਅਸੀਂ ਕਿਸੇ ਤੋਂ ਮਨਵਾ ਸਕਦੇ। ਹੁਣ ਜਿਹੜਾ ਬੰਦਾ ਐਕਟਿਵ ਯੂਜਿੰਗ 'ਚ ਹੈ, ਉਹ ਹਜੇ ਵੀ ਅੱਜ ਦੀ ਡੇਟ 'ਚ ਯੂਜ਼ ਕਰ ਰਿਹਾ, ਉਹ ਨਹੀਂ ਮੰਨੇਗਾ ਕਿ ਮੈਨੂੰ ਕੋਈ ਕਮੀ ਹੈ। ਉਹ ਸਦਾ ਇਹ ਵੀ ਨਾ ਮੰਨੇ ਕਿ ਮੇਰੇ ਕਰੈਕਟਰ 'ਚ ਕੋਈ ਚੇਂਜ ਆਇਆ ਜਾਂ ਮੇਰੀ ਸਿਹਤ 'ਚ ਕੋਈ ਚੇਂਜ ਆਇਆ, ਉਹ ਡਿਨਾਇਲ ਮੋਡ 'ਚ ਹੋਊਗਾ। ਤਾਂ ਆਪਾਂ ਡਿਨਾਇਲ ਮੋਡ 'ਚ ਜੇ ਤੁਸੀਂ ਵੀ ਉਹ ਜੋ ਵੀਡੀਓ ਦੇਖ ਰਹੇ ਹੋ, ਤੁਹਾਨੂੰ ਵੀ ਹਰ ਗਿਲਟ ਦਾ ਅਹਿਸਾਸ ਨਹੀਂ ਹੈ, ਤਾਂ ਜਸਟ ਆਪਣੇ ਮਨ 'ਚ ਇੱਕ ਤੁਲਨਾ, ਇੱਕ ਕੰਪੈਰੀਜ਼ਨ ਕਰੋ ਕਿ ਜੋ ਅੱਜ ਤੋਂ ਮੈਂ 5 ਸਾਲ ਪਹਿਲਾਂ ਸੀਗਾ, ਜੋ ਮੇਰੀ ਸੋਚ ਸੀ, ਜੋ ਮੇਰੀ ਪ੍ਰਾਇਰਟੀਜ਼ ਸੀ, ਜੋ ਮੈਂ ਸਵੇਰੇ ਉੱਠ ਕੇ ਪਹਿਲਾਂ ਸੋਚਦਾ ਹੁੰਦਾ ਸੀ ਕਿ ਮੈਂ ਨਹਾਉਣਾ ਧੋਣਾ, ਤਿਆਰ ਹੋਣਾ, ਮਾਪਿਓ ਨਾਲ ਬੈਠ ਕੇ, ਵਾਈਫ ਨਾਲ ਬੈਠ ਕੇ ਬ੍ਰੇਕਫਾਸਟ ਕਰਨਾ, ਬੱਚਿਆਂ ਦਾ ਕੋਈ ਕੰਮ ਕਰਨਾ, ਫਿਰ ਉਸ ਤੋਂ ਬਾਅਦ ਕੰਮ 'ਤੇ ਜਾਣਾ, ਜ਼ਮੀਨ ਦਾ ਗੇੜਾ ਲਾਉਣਾ, ਕਿਆ ਅੱਜ ਦੀ ਡੇਟ 'ਚ ਤੁਹਾਡੀ ਉਹ ਸੋਚ ਬਰਕਰਾਰ ਹੈ? ਕਿਆ ਤੁਸੀਂ ਆਪਣੇ ਸਰੀਰ ਦਾ ਉੱਦਾਂ ਧਿਆਨ ਰੱਖਦੇ ਹੋ ਜਿਵੇਂ ਪਹਿਲਾਂ ਰੱਖਦੇ ਸੀਗੇ? ਕੀ ਆਪਣੇ ਖਾਣ ਪੀਣ ਦਾ ਉੱਦਾਂ ਧਿਆਨ ਰੱਖਦੇ ਹੋ? ਕੀ ਆਪਣੇ ਫੈਮਿਲੀ ਮੈਂਬਰਸ ਦਾ ਉੱਦਾਂ ਧਿਆਨ ਰੱਖਦੇ ਹੋ ਜਿਵੇਂ ਪਹਿਲਾਂ ਰੱਖਦੇ ਸੀਗੇ? ਤਾਂ ਆਪਣੇ ਆਪ ਨੂੰ 2 ਪਲ ਬੈਠ ਕੇ ਸ਼ਾਂਤੀ ਨਾਲ ਇਹ ਗੱਲਾਂ ਪੁੱਛੋ ਕਿ ਕਿਆ ਤੁਸੀਂ ਕਰਦੇ ਹੋ ਕਿ ਨਹੀਂ ਕਰਦੇ ਹੋ। ਜੇ ਨਹੀਂ ਕਰਦੇ ਹੋ ਤਾਂ ਇਹਦਾ ਮਤਲਬ ਕਿ ਨਸ਼ੇ ਨੇ ਤੁਹਾਡੇ ਤੋਂ ਤੁਹਾਡੀ ਜ਼ਿੰਦਗੀ ਖੋਹ ਲਈ ਹੈ। ਇੱਥੇ ਮਾੜਾ ਹੋਰ ਕੋਈ ਨਹੀਂ, ਸਿਰਫ ਔਰ ਸਿਰਫ ਨਸ਼ੇ ਦੀ ਬਿਮਾਰੀ ਹੈ ਜੋ ਤੁਹਾਡੇ ਤੋਂ ਚੀਜ਼ਾਂ ਖੋਹ ਰਿਹਾ। ਤਾਂ ਉਹਦੇ ਬਾਰੇ ਵਿਚਾਰੋ, ਉਹਨੂੰ ਲਿਖੋ ਅਤੇ ਕਿਸੇ ਕਾਉਂਸਲਰ ਨਾਲ ਜ਼ਰੂਰ ਸ਼ੇਅਰ ਕਰੋ। ਥੈਂਕ ਯੂ।